ਹਯਾ ਕਰਿਆ ਜੇ ਐ ਪਿਓਵਾਂ ਨੂੰ ਮੋਢਿਆਂ ਤੇ ਚੁਕੀਦਾ ਏ ਪਿਓਵਾਂ ਨੂੰ ਥਾਣਿਆਂ ਵਿੱਚ ਜ਼ਲੀਲ ਨਹੀਂ ਕਰੀਦਾ ਪਿਓਵਾਂ ਨੂੰ ਦੁਸ਼ਹਿਰੀਆਂ ਵਿੱਚ ਜ਼ਲੀਲ ਨਹੀਂ ਕਰੀਦਾ ਮੇਰੇ ਨਬੀ ਬਾਬਾ ਅੱਲਾਹ ਤੇਰੇ ਸੁਣ ਕੋਲ ਕਰੇ ਜੁਮਲੇ ਸੁਣਿਆਰ ਮੇਰੇ ਨਬੀ ਵੀ ਰੋਣ ਲੱਗ ਪਏ ਬਾਬਾ ਵੀ ਰੋਣ ਲੱਗ ਪਿਆ ਮੇਰੇ ਨਬੀ ਨੇ ਫਰਮਾਇਆ ਬਾਬਾ ਦਿਲ ਤੇ ਸ਼ੇਰ ਲਿਖੇ ਹੋਏ ਨੇ ਆਂਦਾ ਹਜ਼ੂਰ ਮੈਂ ਬੜਾ ਦੁਖੀ ਹਾਂ ਦੁਖੀਏ ਦੀ ਗੱਲ ਦੁਖੀਆ ਜਾਣੇ ਤੇ ਸੁਖੀਏ ਲੋਕੀ ਖਬਰਾਂ ਬਾਬਾ ਰੋਈ ਜਾ ਰਿਹਾ ਨਬੀ ਚੁੱਪ ਕਰਾਈ ਜਾ ਰਹੇ ਨੇ ਬਾਬਾ ਰੋਈ ਜਾ ਰਿਹਾ ਨਬੀ ਅੱਥਰੂ ਵਗਾਈ ਜਾ ਰਹੇ ਨੇ ਮੇਰੇ ਨਬੀ ਨੇ ਬਾਬੇ ਨੂੰ ਸੀਨੇ ਲਾ ਲਿਆ ਮੈਂ ਸਾਰੀ ਤਕਰੀਰ ਦਾ ਨਿਚੋੜ ਕਿਤੇ ਲਗਾ ਜੇ ਮੇਰੇ ਨਬੀ ਨੇ ਫਰਮਾਇਆ ਬਾਬਾ ਨਾ ਰੋ ਬਾਬਾ ਨਾ ਰੋ ਅੰਦਰ ਸੋਹਣਿਆ ਕੀ ਕਰਾਂ ਮੈਂ ਇਹਦੇ ਪੈਸੇ ਆਪਣੇ ਜਿਸਮ ਤੇ ਨਹੀਂ ਲਾਏ ਹਜ਼ੂਰ ਆਪਣੀ ਜ਼ਾਤ ਤੇ ਨਹੀਂ ਲਾਏ ਹਜ਼ੂਰ ਇਹਦੀਆਂ ਪੈਣਾਂ ਨੂੰ ਦੇਦਾ ਰਿਹਾ ਵਾਂ ਹਜ਼ੂਰ ਇਹਦੀਆਂ ਭੁੱਖੀਆਂ ਨੂੰ ਦੇਦਾ ਰਿਹਾ ਵਾਂ ਹਜ਼ੂਰ ਆਪਣੀ ਜ਼ਾਤ ਤੇ ਕਰਬਿਆ ਖਰਚ ਨਹੀਂ ਕੀਤਾ ਦਰਬਾਰ ਵਾਲਿਓ ਬਾਬਾ ਰੋ ਰਿਹਾ ਵੇ ਮੁੰਡਾ ਉੱਠ ਕੇ ਖੜਾ ਹੋਇਆ ਉਹਨੇ ਅਰਜ਼ ਕੀਤੀ ਸੋਹਣਿਆ ਫੈਸਲਾ ਨਹੀਂ ਪੇ ਕਰਦੇ ਹਜ਼ੂਰ ਮੈਂ ਸੱਚਾ ਜਾਂ ਮੇਰਾ ਅੱਬਾ ਸੱਚਾ ਏ ਹਜ਼ੂਰ ਪੁੱਤਰ ਸੱਚਾ ਜਾਂ ਵਾਲਦ ਸੱਚਾ ਏ ਫਿਰ ਦਰਬਾਰ ਦੀ ਜ਼ਮੀਨ ਵਿੱਚ ਬਹਿਣ ਵਾਲਿਓ ਮੇਰੇ ਨਬੀ ਨੇ ਫਰਮਾਇਆ ਮੇਰੇ ਕੋਲ ਆ ਜਾਓ ਜੀ ਹਜ਼ੂਰ ਆਡਰ ਹੋਵੇ ਫਰਮਾਇਆ ਮੇਰੀ ਕਚਹਿਰੀ ਦਾ ਫੈਸਲਾ ਸੁਣਨਾ ਏ ਜੀ ਹਜ਼ੂਰ ਤੁਹਾਡੀ ਕਚਹਿਰੀ ਦਾ ਫੈਸਲਾ ਸੁਣਨਾ ਵੇ ਓਏ ਮੁਸਲਮਾਨੋ ਜੁਮਲੇ ਸੁਣ ਕੇ ਦਰਬ ਜਾਓਗੇ ਮੇਰੇ ਨਬੀ ਨੇ ਫਰਮਾਇਆ ਜਾਓ ਇਹ ਜਿਹੜਾ ਸਾਹਮਣੇ ਬਾਬਾ ਖੜਾ ਵੇ ਇਹਦੇ ਸਾਹਮਣੇ ਹੱਥ ਬੰਨ ਕੇ ਖਲੋ ਜਾਓ ਇਹਦੇ ਪੈਰੀ ਪੈ ਜਾਓ ਮਾਫੀ ਮੰਗ ਲੈ ਜੇ ਗਲੋ ਫਿਰ ਤੂੰ ਬੜਾ ਰੁਲਾਇਆ ਆਏ ਤੂੰ ਬੜਾ ਦੁਖੀ ਕੀਤਾ ਆਏ ਤੇਰੇ ਬਾਪ ਦਾ ਦਿਲ ਅੰਦਰੋਂ ਫਟ ਗਿਆ ਆਏ ਅੰਦਰੋਂ ਦਿਲ ਜ਼ਖਮੀ ਹੋ ਗਿਆ ਵੇ ਜਾ ਬਾਪ ਨੂੰ ਮਾਫੀ ਮੰਗ ਲੈ ਅਰਜ਼ ਕੀਤੀ ਕਮਲੀ ਵਾਲਿਆ ਪੈਸੇ ਮੇਰੇ ਨੇ ਹਜ਼ੂਰ ਦੌਲਤ ਮੇਰੀ ਏ ਹਜ਼ੂਰ ਮਾਲ ਮੇਰਾ ਵੇ ਹਜ਼ੂਰ ਮਿਹਨਤ ਮੇਰੀ ਏ ਹਜ਼ੂਰ ਮੁਸ਼ਕਤ ਮੇਰੀ ਏ ਫਰਮਾਇਆ ਫਿਰ ਸੁਣ ਲੈ ਜੇ ਪੈਸਾ ਤੇਰਾ ਏ ਫਿਰ ਬਾਪ ਵੀ ਤੇਰਾ ਏ ਸੁਣਿਓ ਮੇਰੇ ਨਬੀ ਨੇ ਫਰਮਾਇਆ ਅੰਦਾ ਵਾ ਮਾਲੂਗਾ ਲਿਗਵੀਗਾ ਓਏ ਪਿਓਵਾਂ ਨੂੰ ਪੈਸੇ ਲਗਾਉਣ ਵਾਲਿਓ ਓਏ ਪਿਓਵਾਂ ਨੂੰ ਪੈਸੇ ਛਪਾਉਣ ਵਾਲਿਓ ਓਏ ਅੱਬੇ ਨੂੰ ਜੇਬ ਖਰਚ ਨਾ ਦੇਣ ਵਾਲਿਓ ਮੇਰੇ ਮਦੀਨੇ ਵਾਲੀ ਸਰਕਾਰ ਨੇ ਫਰਮਾਇਆ ਕਿਸੇ ਭੁਲੇਖੇ ਵਿੱਚ ਨਾ ਰਹਿ ਜਾਇਆ ਰੇ ਫਰਮਾਇਆ ਤੁਮੀ ਤੇ ਤੇਰਾ ਸਾਰਾ ਮਾਲ ਤੇਰੇ ਅੱਬੇ ਦਾ ਕਿਆ ਬਾਤ ਹੈ ਜਨਾਬ ਬਾਬਾ ਜੀ ਤੂੰ ਵੀ ਤੇ ਤੇਰਾ ਸਾਰਾ ਮਾਲ ਕਿਹਦਾ ਬੋਲੋ ਗੱਲ ਮੁੱਕ ਗਈ ਜੀ ਦੋ ਚਾਰ ਮਿੰਟ ਉੱਤੇ ਹੋ ਗਏ ਨੇ ਗੱਲ ਮੇਰੀ ਮੁੱਕ ਗਈ